हेलो जी, चढ़दी कला टाइम टीवी देख रहे सारे दर्शकों रिदम वालों प्यार भरी सत श्री अकाल जी। ते स्वागत है थोड़ा सारे दा साडे प्रोग्राम यानी कि तुहाडे फेवरेट प्रोग्राम फोन का फंडा च हर सोमवार बुधवार शुक्रवार नूं आने दोपहर नूं 2 बजे तुहानू घर बैठिया इंजॉय करवा ली और तुहाडी फेवरेट जिहड़े सिंगर आ उहनां दे गाने सुना ली तुहाडे फरमाइशां दे उपर। वो किस तरह कि घर बैठे कॉल कर सकते हो तुसीं साडे नंबर 9211-9162 दे उपर। ते की करना है, कॉल करन तो बाद सब तो पहला की करना है, टीवी की आवाज़ घट रखनी है जिहड़ी मैं अक्सर कहना हुन्ना, पर किते ना किते प्रोग्राम चलते चलते आप थोड़ा जिहा स्किप कर दें, भुल जाने क्योंकि अपना ध्यान प्रोग्राम दे विच लगा रहिंदा है। सो पहली गल ये ध्यान च रखनी है कि आवाज़ घट रखनी है, दैन उस तो बाद अपना नाम, शहर का नाम, तो दसना गाना किहड़े सिंगर का सुनना चाहते हो। बस सिंपल जा इन्ना के ही फंडा है साढ़े इस प्रोग्राम का। सो तां करके फोन का फंडा है, सो कॉल करनी है तो साढ़े नाल जुड़ जाना है। सो अज एज यू ऑल नो, जिमें कि सबनों पता है या जिन्हों नहीं पता, मैं एक तो दसदा, एक तो मैं पिछले एपीसोड के एक सवाल पूछा सी जिहड़ा छड्डिया सी जिहदा आंसर नहीं दिता सीगा मैं। सो वो सवाल भी कंटिन्यू रखांगे किते ना किते। और अज एक जिहड़ा मेन दिन हैगा जिस दे उपर आपां गल करांगे, और अज दे दिन पूरे वर्ल्ड दे विच उस दिन दे उपर गल हो रही है। अज हैगा वर्ल्ड हैल्थ डे, जी हाँ सही समझे हो। सो अज सेहत का दिवस है, अंतरराष्ट्रीय सेहत दिवस आ। सो ये उपर भी गल करांगे क्योंकि आपां गल्लां करते हैं, बहुत करते हैं, पर गलों के उपर इंप्लीमेंट नहीं करते। सो अज गल्लां ओह करांगे कि जिन्हां दे उपर इंप्लीमेंट करन दी भी लोड़ हैगी है। सो अज दा लाइफ स्टाइल अपना इस तरीके का है, आपां अनहैल्दी ज़्यादा हो रहे हैं, है ना, बीमारियां ज़्यादा वध रही ने फिलहाल। तो मेन जिहड़ी चीज़ आ, जिहड़ी चीज़ का सब नूं डर हुंदा, चल रहा ऑलमोस्ट, है ना, 2020 तो चल रहा वह इंडिया च, वह हैगा करोना, जिन्हों लैके आप हले भी कितने ना कितने हो। और केसिस हुण भी आप न्यूज़ सुन रहे हैं तो आपां नूं पता चल रहा है ना कि आ शहर के आ स्टेट के इन्ने केसिज आ रहे हैं। सो आप हैल्थ के उपर भी गल करांगे, एक करोना अलग गल होगी, करोना एक वायरस हो गया, पर जिहड़ी साडी हैल्थ है इनू हैल्दी रखने लिए असं की करते हैं या फिर अनहैल्दी क्यों हो रहे हैं। सो फस्ट कॉलर रेडी ने, आई थिंक के गल करते हैं। हैलो, हैलो जी, सत श्री अकाल जी। बहुत वड्डी सत श्री अकाल जी। सत श्री अकाल जी, वेलकम है। पहला तो नाम दस दो, गाना किहड़े सिंगर का सुनना, कित्थों गल कर रहे हो? संजय मलिक यमुनानगर तो। गाना एज यू विश। गाना एज यू विश, क्या बात है संजय जी, हमेशा ही ये कहने हो तुसी कि गाना एज यू विश। चलो कोई गल नहीं, सुना देंगे तुहानू, आपकी मर्जी दे ही सुनावेंगे, एटलीस्ट गाना तो इंजॉय करते ही हो। तो ये दसो अज हैल्थ के उपर गल करांगे, वर्ल्ड हैल्थ डे है, पहला तो यह दसो पता सी तुहानू? ना जी। ना जी। सो इन चीज़ों बारे भी सानू पता होना जरूरी है। ये हर साल 7 अप्रैल ही होंगी है जी वर्ल्ड हैल्थ डे। ये क्यों मनाया जाता है जी? वैसे ये अपनी हैल्थ नू लैके अवेयरनेस नहीं मनाया जाता है, तो तुसी मैनू ये दसो कि की करते हो तुसी हैल्दी रहन लई? सैर करदे जी। सैर ही करदे हो बस, होर कुछ? बाकी खान पीन ते भी केयर करनी चाहिदी है। जी जी, कहन दा मतलब है कि एक सवेरे दा खाना राजे दी तरह, लंच रानी दी तरह, रानी दी तरह, रात दा डिनर रात दा खाना भिखारी दी तरह। नहीं नहीं, दोपहर, चलो वो तो समझ आ गया, सवेर दा राजे दी तरह, दोपहर दा रानी दी तरह। हाँ जी। इन्हें रानी सवेर नू खांदी नहीं की गल? कट कट लेडी थोड़ी कट कर देने। अच्छा अच्छा, ना जी ना, ये तो चलो हर एक दी आपदी, क्योंकि लेडीज हेल्थ कॉन्शियस ज्यादा हुंदियां ने, आप ये कह सकते हैं जी। ठीक है, और गल तो बिल्कुल, वैसे गल कितने ना कितने सही भी है। मेन जेड़ा अनहेल्दी होने का कारण की है? साडा खाना पीना, कि जेड़ा असी खाण पीन जिस तरीके का हैगा साडा लाइफ स्टाइल। सो अज कल दे जेड़े बच्चे है वो घर की चीज़ों घर के खाने पीने ज़्यादा तरहीज नहीं देंगे, तो बाहर की चीज़ों ज़्यादा तवज्जो देंगे। की कहना चाहते हो संजय जी? नहीं नहीं, खाने बाहर का पहले दसो ना जी। ना, अवॉइड, टोटल अवॉइड, टोटल अवॉइड। अज तक कोई चीज टेस्ट भी नहीं की? टेस्ट की है, खराब उदो करेगी जो रूटीन आ जाओगे। जो रूटीन समोसा खा रहे हो एवरीडे खाओगे तो नुकसान करेगा, अगर कभी कदार से चल रहा है, कदी कदार से चलता है। चलो हर एक आपदा आपदा पक्ष है। शुक्रिया संजय जी कॉल करने लिए, धन्यवाद है, थैंक यू जी, थैंक यू। सो पक्ष इन्हों का यह है कि भाई कहें भी कि मैं तो सैर करना, बाहर की चीज़ा अवॉइड करना। वैसे जो बाहर की गल की जाए तो आप जिहड़ियां सब्जियां लैके आने, फ्रूट्स लैके आने, तुसीं ये कहोगे भी तो बाहरों ही लैके आने। सो थोड़ा फनी वे च नहीं जाना, कहने का मतलब सीरीयस लैना आपकी सेहत नूं, क्योंकि सेहत हैगी है तां ही आपां बाकी सारा कुछ कर सकते हैं, बाकी हैल्दी रह के बाकी जिहड़े आपके होर कामकार आ वो कर सकदे। जे अनहैल्दी होवांगे, काम कार तो भी छुट्टियां लावांगे, घर बैठे रहांगे, फिर कोई होर चीज़ आ काफ़ी लॉस होएगा आप चीज़ों। सो होर की तुहानूं लगता है कि अनहैल्दी होने का की कारण है जिहदे उपर आपां गल्लां करदे रहांगे? एक घंटा हले हैगा,
डोंट वरी कॉल करो, फिलहाल गाना रेडी है, एक कहें अपनी मर्जी का सुना दो, आ जाओ इंजॉय कर दो। नेक्स्ट कॉलर दे नाल गल करते हैं। हैलो, सत श्री अकाल जी, वेलकम, की नाम है, कितों गल कर रहे हो? जरूर सुनावांगे। पहला मैनूं इह दस्सो हुण कि जिहड़ा मैं पिछले एपीसोड च सवाल पुछिया सी उस ते गल करिए कि जां फिर अज वर्ल्ड हैल्थ डे आ, पहलां उस ते आईए, जिहड़ी चीज़ तुसीं कहोगे पहलां। अच्छा, वर्ल्ड हेल्थ डे जिहड़ा वा इह यूएनओ ने शुरू कीता। ना जी, ना, WHO ने शुरू कीता है जी। WHO 1947 ਜਿਹਦੇ ਕਰਕੇ ਆਪਾਂ ਅਨਹੈਲਦੀ ਹੋ ਜਾਂਦੇ ਆ। ਮਸਾਲਾ ਜਿਹੜਾ ਉਹ ਜਿਸ ਤਰ੍ਹਾਂ ਮਤਲਬ ਕਿ ਜਵਾਰ ਹੈਗਾ ਵਾ, ਮੱਕਾ ਵਾ, ਬਾਜਰਾ ਵਾ, ਹਾਂਜੀ, ਮਸਾਲਾ ਜਿਹੜਾ ਇਹ ਹੁਣ ਖਾਣਾ ਪੈਣਾ, ਸਿਹਤ ਨੂੰ ਫੇਰ ਹੀ ਠੀਕ ਰਹੇਗੀ। ਕਿਆ ਬਾਤ ਹੈ। ਔਰ ਇਹਦਾ ਆਪਾਂ ਸੱਤੂ ਬਣਾ ਸਕਦੇ ਹਾਂ, ਹਨਾ, ਇਹਦਾ ਪਿਸਵਾ ਕੇ ਮਿਕਸ ਕਰਕੇ ਘਰ 'ਚ। ਚੀਜ਼ਾਂ ਬਹੁਤ ਅੱਛੀਆਂ ਨੇ, ਮਤਲਬ ਇਹ ਦੇਸੀ ਨੁਸਖੇ ਆ ਜੀ, ਜਿਹੜੇ ਸਾਡੇ ਕੁਦਰਤੀ ਚੀਜ਼ਾਂ ਨੇ ਜਿਹੜੀਆਂ, ਹਨਾ, ਕਿ ਜਿਹੜੀਆਂ ਜਿਹੜੇ ਤੇ ਬਾਹਰ ਦਾ ਜਿਹਨੂੰ ਆਪਾਂ ਜੰਕ ਫੂਡ ਕਹਿ ਦਿੰਦੇ ਹਾਂ, ਫਾਸਟ ਫੂਡ ਕਹਿ ਦਿੰਦੇ ਹਾਂ, ਉਹ ਤਾਂ ਅਸੀਂ ਇਨਵੈਂਟ ਕੀਤੀਆਂ ਹੋਈਆਂ ਚੀਜ਼ਾਂ, ਇਹ ਉਹ ਚੀਜ਼ਾਂ ਨੇ ਜਿਹੜੀਆਂ ਕੁਦਰਤ ਵੱਲੋਂ, ਰੱਬ ਵੱਲੋਂ ਸਾਨੂੰ ਮਿਲੀਆਂ ਨੇ, ਜਿਹਨਾਂ ਨੂੰ ਖਾ ਕੇ ਆਲਮੋਸਟ ਇਹ ਚੀਜ਼ਾਂ ਸਾਡੀ ਬੋਡੀ 'ਚ ਜਿਹੜੀਆਂ ਚਾਹੀਦੀਆਂ ਹੁੰਦੀਆਂ ਨੇ ਉਹ ਪੂਰੀਆਂ ਹੋ ਜਾਂਦੀਆਂ ਨੇ। ਸ਼ੁਕਰੀਆ ਸਰਪੰਚ ਸਾਹਿਬ। ਜੀ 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 ਬੋਲੋ ਜੀ। ਸਿਆਣੇ ਕਹਿੰਦੇ ਕਿ ਨਰੋਏ ਸਰੀਰ ਵਿੱਚ ਨਰੋਆ ਮਨ ਹੋਏਗਾ ਹੁੰਦਾ। ਜੀ, ਜੇ ਨਰੋਆ ਮਨ ਹੋਊਗਾ ਤੇ ਫਿਰ ਅਸੀਂ ਕੰਮ ਕਰੋ ਲੋਭ ਹੰਕਾਰ ਇਹਨਾਂ ਤੋਂ ਛੁਟਕਾਰਾ ਪਾਵਾਂਗੇ। ਬਿਲਕੁਲ ਜੀ, ਬਿਲਕੁਲ, ਸ਼ੁਕਰੀਆ ਜੀ, ਸ਼ੁਕਰੀਆ, ਥੈਂਕ ਯੂ ਜੀ, ਥੈਂਕ ਯੂ, ਮਿਹਰਬਾਨੀ, ਧੰਨਵਾਦ। ਔਰ ਗੱਲ ਸਿਰਫ ਇੰਨੀ ਕਿ ਆ, ਦੇਖੋ ਜੇ ਆਪਾਂ, ਹੈ ਨਾ, ਬਿਮਾਰ ਹੁੰਦੇ ਹਾਂ, ਮੰਨ ਲਓ ਫੋਰ ਇਗਜ਼ਾਮਪਲ, ਵੈਸੇ ਹੀ ਜੇ ਆਪਾਂ ਫੀਵਰ ਚ ਆ ਜਾਂ ਕੁਛ ਵੀ ਹੋ ਗਿਆ ਆਪਾਂ ਨੂੰ, ਕੋਈ ਵੈਸੇ ਹੀ ਬਿਮਾਰ ਹੋ ਗਏ ਥੋੜ੍ਹਾ ਜਿਹਾ, ਹੈ ਨਾ, ਜਾਂ ਕੋਲਡ ਹੋ ਗਿਆ, ਕਫ ਹੋ ਗਿਆ, ਤਾਂ ਉਹਦੇ ਨਾਲ ਆਪਣਾ ਮੂਡ ਵੀ ਆਟੋਮੈਟਿਕ ਹੀ ਸਵੈਪ ਹੋ ਜਾਂਦਾ, ਹੈ ਨਾ, ਕਿ ਆਲਮੋਸਟ ਆਪਣੇ ਮੂਡ ਸਵਿੰਗ ਹੋਣੇ ਸ਼ੁਰੂ ਹੋ ਜਾਂਦੇ ਆ, ਚਿੜਚਿੜੇ ਹੋ ਜਾਂਦੇ ਆ, ਗੁੱਸਾ ਹੋ ਜਾਂਦਾ, ਅਗਲੇ ਬੰਦੇ ਨੂੰ ਖਾਂ ਮਖਾ ਉੱਡ ਕੇ ਪੈ ਜਾਂਦੇ ਆ। ਸੋ ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਬਾਕੀਆਂ ਨੂੰ ਇਨਫੈਕਟ ਕਰ ਦਿੰਦੇ ਆ। ਸੋ ਇਹਨਾਂ ਚੀਜ਼ਾਂ ਕਰਕੇ ਕਹਿੰਦੇ ਆ ਕਿ ਹੈਲਦੀ ਹੋਣਾ ਜ਼ਰੂਰੀ ਆ। ਕਿਉਂ ਜ਼ਰੂਰੀ ਆ? ਕਿ ਤੁਹਾਡੀ ਫਿਟਨੈਸ ਲਈ, ਕਿ ਉਹ ਕਿਸ ਤਰ੍ਹਾਂ ਰਹਿ ਸਕਦੇ ਆ, ਆਪਦੇ ਫੂਡ ਜਿਹੜੇ ਨਿਊਟ੍ਰੀਸ਼ੀਅਨਸ ਆ, ਨਿਊਟ੍ਰੀਸ਼ੀਅਨਸ ਆ, ਕਿ ਜਿਵੇਂ ਸਾਨੂੰ ਕਿਹੜੀ ਚੀਜ਼ ਬੋਡੀ ਲਈ ਚਾਹੀਦੀ ਆ, ਵਿਟਾਮਿਨਸ ਚਾਹੀਦੇ ਆ, ਕੈਲਸ਼ੀਅਮ ਚਾਹੀਦਾ, ਹੋਰ ਮਿਨਰਲਸ ਚਾਹੀਦੇ ਆ, ਜ਼ਿੰਕ ਚਾਹੀਦਾ, ਮੈਗਨੀਸ਼ੀਅਮ ਚਾਹੀਦਾ, ਕਾਰਬੋਹਾਈਡਰੇਟਸ ਚਾਹੀਦਾ, ਕਿੰਨੀਆਂ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਸਾਡੀ ਬੋਡੀ ਨੂੰ ਲੋੜ ਹੁੰਦੀ ਆ। ਸੋ ਇਹਨਾਂ ਚੀਜ਼ਾਂ ਪ੍ਰਤੀ ਆਪਾਂ ਥੋੜ੍ਹੇ ਅਵੇਅਰ ਹੋਈਏ, ਇਹਨਾਂ ਚੀਜ਼ਾਂ ਬਾਰੇ ਆਪਾਂ ਦੇਖਿਆ ਕਰੀਏ, ਪੜ੍ਹਿਆ ਕਰੀਏ, ਜੇ ਨਹੀਂ ਪਤਾ ਜਿਹਨੂੰ ਪਤਾ ਉਹਦੇ ਕੋਲ ਬੈਠ ਕੇ ਨੌਲੇਜ ਲਿਆ ਕਰੀਏ। ਸੋ ਦੇਖੋ ਕਿੰਨਾ ਆਪਦੀ ਲਾਈਫ ਦੇ ਵਿੱਚ ਚੇਂਜ ਆਉਣੇ ਸ਼ੁਰੂ ਹੋ ਜਾਣਗੇ, ਤੁਸੀਂ ਆਟੋਮੈਟਿਕ ਅੰਦਰੋਂ ਮੋਟੀਵੇਟ ਹੋਵੋਗੇ ਕਿ ਨਹੀਂ ਯਾਰ, ਮੈਨੂੰ ਇਹ ਚੀਜ਼ ਕਰਨੀ ਚਾਹੀਦੀ ਹੈ। ਸੋ ਇਹਨਾਂ ਚੀਜ਼ਾਂ ਬਾਰੇ ਵਿਚਾਰ ਕਰਿਆ ਕਰੋ, ਤਾਂ ਹੀ ਇਹ ਵਰਲਡ ਹੈਲਥ ਡੇ ਸ਼ੁਰੂ ਕੀਤਾ ਗਿਆ। ਸੋ ਗਾਣਾ ਰੈਡੀ ਹੈ, ਹੁਣ ਹੋਰ ਗੱਲਾਂ ਕਰਾਂਗੇ, ਫਿਲਹਾਲ ਗਾਣਾ ਇੰਜੋਏ ਕਰ। ਗੱਲਾਂ ਸਿਹਤ ਦੇ ਉੱਪਰ, ਯਾਨੀ ਕਿ ਹੈਲਦੀ ਰਹਿਣ ਦੇ ਉੱਪਰ ਚੱਲਦੀਆਂ ਰਹਿਣਗੀਆਂ, ਅਤੇ ਇੱਕ ਸਵਾਲ ਪੁੱਛਿਆ ਸੀ, ਹੁਣ ਰਿਪੀਟ ਕਰਦਾ, ਸਵਾਲ ਕੀ ਸੀਗਾ ਪਿਛਲੇ ਐਪੀਸੋਡ ਦੇ ਵਿੱਚ, ਕਿ ਐਸਾ ਕਿਹੜਾ ਜੀਵ ਆ ਜਿਹੜਾ ਕਿ ਪਾਣੀ ਜਦੋਂ ਪੀ ਲਏ ਉਦੋਂ ਹੀ ਮਰ ਜਾਂਦਾ ਹੈ। ਸੋ ਐਸਾ ਹੈਗਾ ਇੱਕ ਜੀਵ ਜਿਹੜਾ ਪਾਣੀ ਨਹੀਂ ਪੀਂਦਾ, ਔਰ ਤੁਸੀਂ ਦੱਸਣਾ ਕਿ ਉਹ ਕਿਹੜਾ ਜੀਵ ਹੈ। ਸੋ ਬਣੇ ਰਹੋ ਪ੍ਰੋਗਰਾਮ ਦੇ ਨਾਲ, ਕਾਲ ਕਰਦੇ ਰਹੋ, ਜੋ ਤੁਹਾਡੇ ਕੋਲ ਨੌਲੇਜ ਹੈ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ ਅਤੇ ਬਾਕੀ ਦਰਸ਼ਕਾਂ ਦੇ ਨਾਲ। ਕਾਲਰ ਰੈਡੀ ਨੇ, ਗੱਲ ਕਰਦੇ ਹਾਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਮੈਂ ਵੀਰ। ਹੈਲੋ, ਹਾਂਜੀ ਹਾਂਜੀ ਵੀਰ, ਕੀ ਹਾਲ ਨੇ ਵੀਰ? ਵਧੀਆ,
ਵਧੀਆ ਠੀਕ ਠਾਕ ਹੋ ਹਾਂਜੀ ਕੀ ਬਾਤ ਹੈ ਅੱਜ ਤਾਂ ਤੁਸੀਂ ਆਪ ਖੁਦ ਕਾਲ ਕੀਤਾ ਖੁਦ ਆਪ ਹੀ ਕੀਤਾ ਕਾਲ ਹਾਂਜੀ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਜੀ ਮੈਨੂੰ ਵੀ ਕੀ ਬਾਤ ਹੈ ਕੀ ਬਾਤ ਹੈ ਰੋਟੀ ਰੋਟੀ ਖਾਧੀ ਹੈ ਹੋਰ ਜੀ ਹਾਂਜੀ ਮਜ਼ਾ ਆ ਰਿਹਾ ਪ੍ਰੋਗਰਾਮ ਦੇਖ ਕੇ ਜੀ ਬਹੁਤ ਬਹੁਤ ਮਜ਼ਾ ਆਉਂਦਾ ਹੈ ਫੇਵਰੇਟ ਗਾਣਾ ਕਿਹੜਾ ਹੈਗਾ ਵੀਰ ਤੇਰਾ ਮੈਨੂੰ ਇਹ ਦੱਸ ਪਹਿਲਾਂ ਤੇ ਆਰਨੇਟ ਦਾ ਹੀ ਫੇਵਰੇਟ ਹੈਗਾ ਵੈਸੇ ਕਿੰਨੀ ਕੁ ਵਾਰੀ ਸੁਣਦੇ ਹੋ ਦਿਹਾੜੀ ਚ ਆਰਨੇਟ ਨੂੰ ਦੀ ਬਹੁਤ ਬਹੁਤ ਵਾਰੀ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਚਾਰ ਵਾਰੀ ਕਿੰਨੀ ਵਾਰੀ ਦੀ 10 ਵਾਰੀ ਹਾਂਜੀ ਆ ਬਾਤ ਹੈ ਯਾਰ ਤੇ ਪ੍ਰੋਗਰਾਮ ਕਿੰਨੀ ਵਾਰੀ ਦੇਖਦੇ ਹੁੰਦੇ ਹੋ ਜਿਹੜਾ YouTube ਤੇ ਪਾਨੇ ਆ ਅਸੀਂ ਫਿਰ ਦੀ ਬਹੁਤ ਉਹ ਵੀ ਦੇਖਦੇ ਹੋ ਹਾਂਜੀ ਉਹ ਚ ਤੁਸੀਂ ਤੁਹਾਡੀ ਆਵਾਜ਼ ਵੀ ਹੁੰਦੀ ਹੈ ਦੇਖਿਆ ਉਹ ਵੀ ਸੁਣਿਆ ਕਰੋ ਜਿਵੇਂ ਤੁਸੀਂ ਟੀਵੀ ਦੀ ਆਵਾਜ਼ ਘੱਟ ਕਰਕੇ ਗੱਲ ਕਰ ਰਹੇ ਹੋ ਨਾ ਤੇ ਉਹ ਤੇ ਜਦੋਂ YouTube ਤੇ ਬਾਨੇ ਉਹਦੇ ਤੇ ਤੁਹਾਡੀ ਆਵਾਜ਼ ਵੀ ਹੁੰਦੀ ਆ ਤੇ ਵੀਰ ਮੈਂ ਇੱਕ ਪਿਛਲੇ ਐਪੀਸੋਡ 'ਚ ਸਵਾਲ ਪੁੱਛਿਆ ਸੀਗਾ ਤੁਸੀਂ ਮੈਨੂੰ ਉਹਦਾ ਜਵਾਬ ਦੇ ਸਕਦੇ ਹੋ ਕਿਸੇ ਨੂੰ ਪੁੱਛਿਆ ਸੀਗਾ ਨਹੀਂ ਹਾਂਜੀ ਚਲੋ ਮੈਂ ਜ਼ਰੂਰ ਦੱਸੂਗਾ ਤੇ ਅੱਜ ਹੈਲਥ ਦੇ ਉੱਪਰ ਗੱਲ ਕਰਦੇ ਪਏ ਆ ਰਾਜੇ ਕੀ ਖਾਣਾ ਪਸੰਦ ਹੈ ਤੁਹਾਨੂੰ ਮੈਨੂੰ ਇਹ ਦੱਸੋ ਵੀ ਅੰਬ ਅੰਬ ਵੀ ਖਾਣੇ ਪਸੰਦ ਆ ਅੰਬਾਂ ਦਾ ਸੀਜ਼ਨ ਆ ਗਿਆ ਹੀ ਫਿਰ ਵੀਰ ਕਿਆ ਮੰਮੀ ਪਾਪਾ ਨੂੰ ਕੀ ਲੈ ਕੇ ਆਓ ਅੰਬ ਹਾਂਜੀ ਲਿਆਂਦੇ ਫਿਰ ਇਹਨਾਂ ਨੇ ਕਿ ਨਹੀਂ ਹਜੇ ਖਾਦੇ ਨੀ ਲਿਆਂਦੇ ਨੀ ਫਿਰ ਮੰਮੀ ਪਾਪਾ ਨੂੰ ਕਹੋ ਹੁਣ ਅੰਬ ਆ ਗਏ ਲਿਆ ਕੇ ਆਣ ਠੀਕ ਆ ਗਾਣਾ ਮਤਲਬ ਤੁਸੀਂ ਅੱਜ ਆਰਨੇਟ ਦਾ ਹੀ ਸੁਣਨਾ ਚਲੋ ਠੀਕ ਆ ਤੁਹਾਨੂੰ ਸੁਣਾਉਂਦੇ ਹਾਂ ਜ਼ਰੂਰ ਓਕੇ ਵੀਰੇ ਠੀਕ ਆ ਸ਼ੁਕਰੀਆ ਕਾਲ ਕਰਨ ਲਈ ਥੈਂਕ ਯੂ ਇਹ ਵੀਰ ਹੈ ਯਾਰ ਬਹੁਤ ਮਜ਼ਾ ਆਉਂਦਾ ਇਸ ਬੱਚੇ ਨਾਲ ਵੀ ਕਾਲ ਕਰਕੇ ਥੈਂਕ ਯੂ ਵੀਰ ਕਾਲ ਕਰਿਆ ਕਰੋ ਇਸੇ ਤਰੀਕੇ ਦੇ ਨਾਲ ਹੀ ਔਰ ਇਸੇ ਤਰੀਕੇ ਦੇ ਨਾਲ ਹੀ ਹਰ ਟਾਈਮ ਐਨਰਜੀ ਰੱਖਿਆ ਕਰੋ ਠੀਕ ਆ ਮੰਮੀ ਪਾਪਾ ਨਾਲ ਵੀ ਘਰ 'ਚ ਵੀ ਇੱਦਾਂ ਹੀ ਸਾਰਿਆਂ ਨਾਲ ਹੱਸ ਹੱਸ ਕੇ ਹਾਸੇ ਖੁਸ਼ੀ ਨਾਲ ਰਹਿ ਕੇ ਗੱਲਾਂ ਬਾਤਾਂ ਕਰਿਆ ਕਰੋ ਥੈਂਕ ਯੂ ਅਤੇ ਹੁਣ ਤੁਹਾਨੂੰ ਗਾਣਾ ਸੁਣਾਉਂਦੇ ਹਾਂ ਆਰਨੇਟ ਦਾ ਆ ਜਾਓ ਕੋਲਰ ਰੈਡੀ ਗੱਲ ਕਰਦੇ ਹਾਂ ਹੈਲੋ ਹੈਲੋ ਜੀ ਸਤਿ ਸ੍ਰੀ ਅਕਾਲ ਜੀ ਮਤਲਬ ਕਿਆ ਬਾਤ ਹੈ ਅੰਕਲ ਜੀ ਵੀ ਹੈਗੇ ਕਿ ਕੱਲੇ ਹੀ ਹੋ ਨਹੀਂ ਕੱਲੇ ਆ ਅੱਛਾ ਆਪਣੇ ਨਾਲ ਬਾਕੀ ਦਰਸ਼ਕਾਂ ਨੂੰ ਵੀ ਜੋੜ ਰਹੇ ਹੋ ਕਿ ਅਸੀਂ ਠੀਕ ਹੈ ਜੀ ਠੀਕ ਹੈ ਜ਼ਰੂਰ ਅੱਛਾ ਜੀ ਸਾਰਿਆਂ ਨੂੰ ਡੈਡੀਕੇਟ ਇੱਦਾਂ ਆਪਸ ਚ ਵੀ ਹੋਣਾ ਚਾਹੀਦਾ ਹੈ ਜ਼ਰੂਰੀ ਹੈ ਯਾਰ ਇੱਕੋ ਜਾਂਦੀ ਦਾ ਗਾਣਾ ਸਾਰਿਆਂ ਨੂੰ ਡੈਡੀਕੇਟ ਹੋ ਗਿਆ ਤੇ ਨਾਲੇ ਤੁਹਾਡੇ ਪਸੰਦ ਹੋ ਗਈ ਜੀ ਜੀ ਤੇ ਤੁਹਾਡੀ ਪਸੰਦ ਦਾ ਸਾਡੀ ਵੀ ਪਸੰਦ ਹੈ ਹੋਰ ਠੀਕ ਠਾਕ ਹੋ ਪੁੱਤਰ ਜੀ ਹਾਂ ਜੀ ਬਿਲਕੁਲ ਠੀਕ ਠਾਕ ਹੈ ਜੀ ਤੁਹਾਡੇ ਨਾਲ ਗੱਲ ਹੋ ਜਾਂਦੀ ਹੈ ਸਾਰਿਆਂ ਨਾਲ ਬਸ ਅੱਛਾ ਲੱਗਦਾ ਹੈ ਥੋੜਾ ਹੋਰ એનર્ਜੀ ਆ ਜਾਂਦੀ ਹੈ ਦਿਨ ਵਧੀਆ ਹੋਰ ਨਿਕਲ ਜਾਂਦਾ ਹੈ ਠੀਕ ਰਹੋ ਖੁਸ਼ ਰਹੋ ਵਧੀਆ ਵਧੀਆ ਉਮਰਾਂ ਹੋਣ ਤੁਹਾਡੀਆਂ ਜੀ ਸ਼ੁਕਰੀਆ ਜੀ ਸ਼ੁਕਰੀਆ ਪਰ ਇੱਕ ਅੱਜ ਦੇ ਦੌਰ ਦੇ ਵਿੱਚ ਉਮਰਾਂ ਨੂੰ ਲੈ ਕੇ ਜੇ ਗੱਲ ਕੀਤੀ ਜਾਏ ਉਮਰਾਂ ਦਾ ਕੋਈ ਵੈਸੇ ਭਰੋਸਾ ਰਿਹਾ ਨਹੀਂ ਆ ਕੋਈ ਪਤਾ ਨਹੀਂ ਹੈਗਾ ਇੱਕ ਦਹਾਕਾ ਇੱਦਾਂ ਦਾ ਥੋੜਾ ਜਿਹਾ ਹੋਰ ਪਿੱਛੇ ਚੱਲ ਜਾਓ ਦੌਰ ਇੱਦਾਂ ਦਾ ਸੀਗਾ ਹਨਾ ਕਿ ਜਦੋਂ ਥੋੜਾ ਜਿਹਾ ਲੋਕ ਹੈਲਦੀ ਸੀਗੇ ਕਿਤੇ ਨਾ ਕਿਤੇ ਉਹ ਚੀਜ਼ਾਂ ਸੀਗੀਆਂ ਪਿਓਰ ਸੀਗੀਆਂ ਖਾਣ ਪੀਣ ਨੂੰ ਲੈ ਕੇ ਵੀ ਤੇ ਅੱਜ ਦੇ ਦੌਰ ਦੇ ਵਿੱਚ ਅਨਹੈਲਥ ਮਤਲਬ ਜ਼ਿਆਦਾ ਹੋ ਗਏ ਲੋਕ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮਿਲਾਵਟ ਹੈ ਜਾਂ ਫਰੂਟ ਦੀ ਗੱਲ ਕਰੀਏ ਜਾਂ ਵੈਜੀਟੇਬਲਸ ਦੀ ਗੱਲ ਕਰ ਲਈਏ ਉਹਨਾਂ ਨੂੰ ਵੀ ਮਤਲਬ ਕਿ ਆਰਟੀਫਿਸ਼ੀਅਲ ਤਰੀਕੇ ਦੇ ਨਾਲ ਪਕਾਇਆ ਜਾਂਦਾ ਹੋਰ ਤਾਂ ਹੋਰ ਕਹਿੰਦੇ ਜਿਹੜਾ ਦੁੱਧ ਹੈ ਉਹ ਵੀ ਦੇਖੋ ਨਕਲੀ ਬਣਨ ਲੱਗ ਗਿਆ ਕਿੰਨੀਆਂ ਚੀਜ਼ਾਂ ਨਕਲੀ ਬਣਾਉਣ ਲੱਗ ਗਈਆਂ ਪੈਰ ਪੁੱਟੋ ਤਾਂ ਨਵੀਂ ਬਿਮਾਰੀ ਬਿਲਕੁਲ ਮੈਂ ਕਹਿੰਦਾ ਗਲਤੀ ਨਾਲ ਹੋਸਪਿਟਲ ਦਾ ਗੇੜਾ ਲੱਗ ਜੇ ਨਾ ਕਿਤੇ ਤੇ ਐ ਲੱਗਦਾ ਨਾਨਕ ਦੁਖੀਆ ਸਭ ਸੰਸਾਰ ਕੋਈ ਨੀ ਕੋਸ਼ਿਸ਼ ਕਰਦੇ ਰਹਾਂਗੇ ਅਸੀਂ ਏਦਾਂ ਹੀ ਡਟ ਕੇ
सब नूं इदां ही बस हसी खुशी की इदां ही गल्लां करदे करदे सिर्फ गल्लां तक नहीं आपदे जिहड़ी लाइफ स्टाइल आ उहदे च थोड़ा जिहा भी चेंज लैके आ जाइए ते थोड़ा जिहा हैल्थ पक्खों आपदे आप नूं थोड़ा जिहा निखार लिए अवेयर हो जाइए क्योंकि जे शरीर ही आ तां ही आपां है ना हर एक चीज़ कर सकदे आ जे शरीर ही नहीं अपना चलूगा तां आपां की कर लांगे सो चीज़ां लभ्या करो सोशल मीडिया जमाना हैगा हर चीज़ जरूरी है पर जे नैट भी यूज़ कर रहे हो बहुत नॉलेज मिलती है उस जगह तो भी तुसीं जाके जिथे तुसीं डॉक्टरां कोल जाण दी बजाय है ना कहिंदे हो ना यार कौन भरूगा फीसां या कौन जाके ਡਾਕਟਰਾਂ ਦੀ ਸਲਾਹਾਂ ਲਊਗਾ ਪਰ ਜ਼ਰੂਰੀ ਹੈ ਯਾਰ ਉਹਨਾਂ ਨੇ ਵੀ ਐਟਲੀਸਟ ਫੀਸਾਂ ਦੇ ਪੈਸੇ ਭਰੇ ਆ ਨੌਲੇਜ ਲਿੱਤੀ ਹੈ ਤੁਹਾਨੂੰ ਦੇਣ ਲਈ ਲਿੱਤੀ ਹੈ ਜੇ ਤੁਸੀਂ ਨਹੀਂ ਲੈਣਾ ਚਾਹੁੰਦੇ ਫਿਰ ਵੀ ਇੰਟਰਨੈਟ ਤੋਂ ਤੁਸੀਂ ਕਿੰਨੀਆਂ ਚੀਜ਼ਾਂ ਦੀ ਨੌਲੇਜ ਲੈ ਸਕਦੇ ਹੋ ਹੁਣੇ ਦੇਖੋ ਕਿ ਲਾਈਫ ਆਪਣੀ ਇਦਾਂ ਦੀ ਹੈ ਕੁਝ ਬੰਦੇ ਸਾਡੇ ਵਰਗੇ ਇਦਾਂ ਦੇ ਆ ਜੌਬ ਕਰਦੇ ਆ ਹਨਾ ਜਿਨ੍ਹਾਂ ਨੇ ਸਾਰਾ ਸਾਰਾ ਦਿਨ ਕੁਰਸੀਆਂ ਦੇ ਉੱਪਰ ਵੀ ਬੈਠੇ ਰਹਿਣਾ ਹੁੰਦਾ ਉਹਨਾਂ ਲਈ ਹੈਲਥ ਹੈ ਨਾ ਕਿਸ ਤਰ੍ਹਾਂ ਉਹਨਾਂ ਖਾਣਾ ਪੀਣਾ ਵੀ ਉਸ ਤੋਂ ਬਾਅਦ ਵਾਕਿੰਗ ਵੀ ਜ਼ਰੂਰੀ ਹੈ ਕਿ ਬਾਡੀ 'ਚ ਡਾਇਜੈਸਟ ਹੋ ਜਾਏ ਇਮਿਊਨਿਟੀ ਸਿਸਟਮ ਹੈ ਜਿਹੜਾ ਆਪਣਾ ਉਹਨੂੰ ਬੂਸਟ ਕਿਸ ਤਰੀਕੇ ਨਾਲ ਰੱਖਿਆ ਜਾ ਸਕੇ ਸੋ ਬਹੁਤ ਸਾਰੀਆਂ ਚੀਜ਼ਾਂ ਸੋਚਣ ਵਾਲੀਆਂ ਨੇ ਜਿਨ੍ਹਾਂ ਦੇ ਉੱਪਰ ਵਿਚਾਰਨਾ ਜ਼ਰੂਰੀ ਆ ਕਰਦੇ ਰਿਹਾ ਕਰੋ ਸੋਚਦੇ ਰਿਹਾ ਕਰੋ ਹਾਂ ਸਾਹ ਚੜ ਗਿਆ ਸਾਹ ਲੈਣਾ ਮੈਂ ਗਾਣਾ ਰੈਡੀ ਆ ਤੁਹਾਡੇ ਲਈ ਗਾਣਾ ਇੰਜੋਏ ਕਰੋ ਕਾਲਰ ਰੈਡੀ ਨੇ ਗੱਲ ਕਰਦੇ ਹਾਂ ਹੈਲੋ ਹੈਲੋ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕੀ ਨਾਮ ਹੈ ਕਿੱਥੋਂ ਗੱਲ ਕਰ ਰਹੇ ਹੋ ਮੇਰਾ ਨਾਮ ਰਣਦੀਪ ਸਿੰਘ ਹੈ ਜੀ ਅਸੀਂ ਬੋਲਿਆਣਾ ਮੰਡੀ ਤੋਂ ਗੱਲ ਕਰ ਰਹੇ ਹਾਂ ਅੱਛਾ ਜੀ ਸਵਾਗਤ ਹੈ ਗਾਣਾ ਕਿਹੜੇ ਸਿੰਗਰ ਦਾ ਸੁਣਨਾ ਤੁਸੀਂ ਸਿੱਧੂ ਮੂਸੇਵਾਲਾ ਜੀ ਜ਼ਰੂਰ ਸੁਣਾਵਾਂਗੇ ਕੀ ਕਰਦੇ ਹੋ ਪਲੱਸ 2 ਦੀ ਸਟੱਡੀ ਕਰਦੇ ਹਾਂ ਪਲੱਸ 2 ਚ ਸਟੱਡੀ ਕਰਦੇ ਹੋ ਸਿੱਧੂ ਦੇ ਫੈਨ ਲੱਗਦੇ ਹੋ ਸਿੱਧੂ ਬਾਈ ਦੇ ਹਾਂਜੀ ਤੇ ਜਿਹੜਾ ਹੁਣ ਗਾਣਾ ਆਇਆ ਥੋੜੀ ਦੇਰ ਪਹਿਲਾਂ ਸੁਣ ਲਿਆ ਹਾਂਜੀ ਹਾਂਜੀ ਕਿਵੇਂ ਦਾ ਲੱਗਾ ਬਹੁਤ ਵਧੀਆ ਜੀ ਵੀਡੀਓ ਵੀ ਦੇਖੀ ਹਾਂਜੀ ਹਾਂਜੀ ਕਿਦਾਂ ਲੱਗਾ ਕਨਸੈਪਟ ਬਹੁਤ ਵਧੀਆ ਲੱਗਿਆ ਜੀ ਜਿਵੇਂ ਆਪਣੇ ਅੱਜ ਕੱਲ੍ਹ ਦੀ ਜਨਰੇਸ਼ਨ ਦੀ ਹੈਗਾ ਜੀ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਉੱਪਰ ਹੀ ਹੈਗਾ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਲੈ ਕੇ ਬਿਕਾਜ਼ ਤੁਸੀਂ ਵੀ ਉਹਨਾਂ ਵਿੱਚੋਂ ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ ਹਨਾ ਤੁਸੀਂ ਕੀ ਸੋਚਦੇ ਹੋ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਲੈ ਕੇ ਜੇ ਪਹਿਲਾਂ ਤਾਂ ਆਪਾਂ ਹੈਲਥ ਤੇ ਆ ਜੀ ਅੱਜ ਵਰਲਡ ਹੈਲਥ ਡੇ ਹੈ ਤੇ ਹੈਲਥ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਹੈਲਥ ਕੌਨਸ਼ੀਅਸ ਹੈਗੇ ਹੋ ਜਾਂ ਚੱਲਦਾ ਬਾਹਰ ਦਾ ਖਾਣਾ ਪੀਣਾ ਹਾਂਜੀ ਹਾਂਜੀ ਕੌਨਸ਼ੀਅਸ ਹੈਗੇ ਘਰ ਦਾ ਖਾਣਾ ਓਕੇ ਓਕੇ ਘਰ ਦਾ ਖਾਣਾ ਖਾਂਦੇ ਹੋ ਬਾਹਰ ਦਾ ਖਾਣਾ ਖਾਂਦੇ ਹੋ ਪਰ ਕਰਕੇ ਦੇਖਿਓ ਬਹੁਤ ਮਜ਼ਾ ਆਉਂਦਾ ਮੈਂ ਖੁਦ ਕਰਦਾ ਯਾਰ ਘਰ ਚ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇ ਬਾਹਰ ਜਾਣ ਦੀ ਬਜਾਏ ਨਾ ਜਿਹੜੀ ਵੀ ਚੀਜ਼ ਤੁਸੀਂ ਖਾਣਾ ਚਾਹੁੰਦੇ ਹੋ ਨਾ ਐਟਲੀਸਟ ਉਹਨੂੰ ਆਪਣੇ ਤਰੀਕੇ ਨਾਲ ਬਣਾਓ ਘਰ ਚ ਹੈਲਦੀ ਵੇ ਨਾਲ ਬਣਾਓ ਜ਼ਰੂਰੀ ਨਹੀਂ ਹੈ ਕੀ ਹੁੰਦਾ ਫਰਕ ਦੇਖੋ ਅਨਹੈਲਦੀ ਕਿਉਂ ਕਹਿ ਦਿੰਦੇ ਹਾਂ ਬਾਹਰ ਵਾਲੀ ਚੀਜ਼ਾਂ ਕੁਛ ਇੱਦਾਂ ਦੀਆਂ ਨੇ ਜਿਹੜੀਆਂ ਕਿ ਡਾਇਜੈਸਟ ਹੋਣ ਦੇ ਵਿੱਚ ਬਹੁਤ ਟਾਈਮ ਲੈਂਦੀਆਂ ਨੇ ਪਰ ਆਪਾਂ ਨੂੰ ਪਤਾ ਨਹੀਂ ਹੈ ਮੈਦਾ ਹੋ ਗਿਆ ਪੀਜ਼ਾਜ਼ ਹੋ ਗਏ ਨੂਡਲਸ ਹੋ ਗਏ ਇਹ ਚੀਜ਼ਾਂ ਨੇ ਜਿਹੜੀਆਂ ਕਿ ਡਾਇਜੈਸਟ ਨਹੀਂ ਹੁੰਦੀਆਂ ਅੰਦਰ ਜਾ ਕੇ ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ ਹੋਰ ਵੀ ਕਾਫੀ ਕੁਛ ਖਾ ਲੈ ਪੀ ਲੈਂਦੇ ਹਾਂ ਉਲਟਾ ਸਿੱਧਾ ਇੱਦਾਂ ਦੀਆਂ ਕੁਛ ਚੀਜ਼ਾਂ ਖਾ ਲੈਂਦੇ ਹਾਂ ਉਸ ਤੋਂ ਬਾਅਦ ਇਹ ਚੀਜ਼ਾਂ ਡਾਇਜੈਸਟ ਨਹੀਂ ਹੁੰਦੀਆਂ ਸੋ ਇਹਨਾਂ ਚੀਜ਼ਾਂ ਦੇ ਪ੍ਰਤੀ ਅਵੇਅਰ ਹੋ ਜਾਓ ਕਿ ਬਾਹਰ ਦੀਆਂ ਚੀਜ਼ਾਂ ਜੇ ਖਾਣੀਆਂ ਪਏ ਨਾ ਉਹਨੂੰ ਹੈਲਦੀ ਤਰੀਕੇ ਦੇ ਨਾਲ ਘਰ 'ਚ ਬਣਾਓ ਬਹੁਤ ਸਾਰੇ ਤੁਹਾਨੂੰ ਵੀਡੀਓਜ਼ ਨੌਲੇਜ ਮਿਲ ਜਾਏਗੀ ਉਹਨਾਂ ਚੀਜ਼ਾਂ ਬਾਰੇ ਸਰਚ ਕਰਿਆ ਕਰੋ ਉਹ ਚੀਜ਼ਾਂ ਬਣਾਇਆ ਕਰੋ ਅਤੇ ਉਹ ਚੀਜ਼ਾਂ ਖਾਇਆ ਕਰੋ ਪ੍ਰੋਪਰ ਨਿਊਟ੍ਰੀਸ਼ਨ ਜਿਹੜੇ ਤੁਹਾਨੂੰ ਮਿਲਣਗੇ ਫਿਲਹਾਲ ਗਾਣਾ ਰੈਡੀ ਹੈ ਬਾਈ ਲਈ ਆ ਜਾਓ ਇੰਜੋਏ ਕਰਦੇ ਹਾਂ ਕਿਹੜਾ ਐਸਾ ਜਾਨਵਰ ਹੈ ਭਾਈ ਜਿਹੜਾ ਪਾਣੀ ਪੀਣ ਤੋਂ ਬਾਅਦ ਮਰ ਜਾਂਦਾ ਹੈ ਹਾਲੇ ਤਾਂ ਇਹਦਾ ਜਵਾਬ ਤੱਕ ਨਹੀਂ ਮੈਨੂੰ ਮਿਲਿਆ ਗੱਲਾਂ ਤਾਂ ਆਪਾਂ ਸਿਹਤ ਦੇ ਉੱਪਰ ਵੀ ਕਰ ਰਹੇ ਹਾਂ ਸੋ ਐਸਾ ਕਿਹੜਾ ਜਾਨਵਰ ਹੈ ਜਿਹਦੀ ਪਾਣੀ ਪੀ ਕੇ ਸਿਹਤ ਖਰਾਬ ਹੋ ਜਾਂਦੀ ਹੈ ਸੋ ਉਹਦੇ ਬਾਰੇ ਵੀ ਸੋਚੋ ਵਿਚਾਰੋ ਅਤੇ ਥੋੜ੍ਹਾ ਜਿਹਾ ਦਿਮਾਗ ਪਾ ਕੇ ਆਪਣਾ ਦਿਮਾਗ ਦੇ ਉੱਪਰ ਲੋਡ ਦਿਓ ਪ੍ਰੈਸ਼ਰ ਦਿਓ ਥੋੜ੍ਹਾ ਜਿਹਾ ਸਰਚ ਕਰੋ ਕਿਸੇ ਨੂੰ ਪੁੱਛਣਾ ਉਹ ਵੀ ਪੁੱਛੋ ਪਰ ਜਵਾਬ ਦਿਓ ਜੇ ਨਹੀਂ ਪਤਾ ਤਾਂ ਅੱਜ ਲਾਸਟ 'ਤੇ ਜ਼ਰੂਰ ਦੱਸਾਂਗੇ ਵੈਲਕਮ ਬੈਕ ਹੈ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਫੋਨ ਕਾਫ ਫੰਡਾ 'ਚ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ ਗੱਲ ਕਰਦੇ ਹਾਂ ਜੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਕਿੱਥੋਂ ਗੱਲ ਕਰਦੇ ਹੋ ਜਗਮੀਤ ਸਿੰਘ ਗੰਗਾ ਨਗਰ ਅੱਛਾ ਜੀ ਤੇ ਵੈਲਕਮ ਹੈ ਤੁਹਾਡਾ ਜਗਮੀਤ ਸਿੰਘ ਜੀ ਕੀ ਗੱਲ ਅੱਜ ਬੜੀ ਕਿਸ਼ਤਾਂ 'ਚ ਨਾਮ ਦੱਸ ਰਹੇ ਹੋ ਅੱਜ ਗੁਰਨਾਮ ਭੁੱਲਰ ਦਾ ਗਾਣਾ ਸੁਣਾ ਦਿਓ ਕੋਈ ਸਵਾਲ ਹੈ ਤੁਸੀਂ ਸੁਣਾ ਦਿਓ ਨਹੀਂ ਤਾਂ ਮੈਂ ਸ਼ੇਰ ਸੁਣਾਉਂਗਾ ਹਾਏ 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 ਪਹਿਲਾਂ ਸ਼ੇਰ ਸੁਣਾ ਦਿਓ ਆਂਦੇ ਹੋ ਜਲਦੀ ਬੁਰੇ ਰਸਤੇ ਕਦੇ ਨਾ ਜਾਈਏ ਮੰਜ਼ਿਲ ਭਾਵੇਂ ਕਿੰਨੀ ਵੀ ਦੂਰ ਹੋਵੇ
ਰਾਹ ਜਾਂਦੇ ਨੇ ਦਿਲ ਨਾ ਦਈਏ ਲੱਖ ਮੂੰਹ ਦੇ ਉੱਤੇ ਨੂਰ ਹੋਵੇ ਬੁੱਲੇ ਸ਼ਾਹ ਮੁਹੱਬਤ ਉੱਥੇ ਪਾਈਏ ਜਿੱਥੇ ਪਿਆਰ ਲਗਾਉਣ ਦਾ ਦਸਤੂਰ ਹੋਵੇ। ਕਿਆ ਬਾਤ ਹੈ, ਬੁੱਲੇ ਸ਼ਾਹ ਜੀ ਨੂੰ ਯਾਦ ਕੀਤਾ ਜਾ ਰਿਹਾ ਔਰ ਬੁੱਲੇ ਸ਼ਾਹ ਜੀ ਕਿਆ ਲਿਖ ਕੇ ਗਏ ਨੇ ਮਹਾਰਾਜ, ਅਸੀਂ ਵੀ ਮਰੀਦ ਹਾਂ ਬੁੱਲੇ ਸ਼ਾਹ ਜੀ ਦੇ ਔਰ ਬਹੁਤ ਖੂਬਸੂਰਤ ਹੈ, ਫੋਲੋ ਕਰਦੇ ਹਾਂ ਬੁੱਲੇ ਸ਼ਾਹ ਜੀ ਨੂੰ, ਸਭ ਨੂੰ ਵਸਾਈਦਾ। ਹਾਂ ਬਸ ਸਭ ਨੂੰ ਵਸਾ ਕੇ ਰੱਖੋ, ਸਰਬੱਤ ਦਾ ਭਲੇ ਦੀ ਕਾਮਨਾ ਕਰਦੇ ਰਹੀਏ ਕਿਉਂਕਿ ਸਾਰੇ ਇੱਕੋ ਹੀ ਆਪਾਂ ਤੇ ਅੱਜ ਸਿਹਤ ਦੇ ਉੱਪਰ ਕੀ ਕਰੀ। ਹੈਲੋ, ਹਾਂਜੀ ਹਾਂਜੀ, ਮੈਨੂੰ ਲੱਗਦਾ ਕੋਈ ਪਾਣੀ ਪੂਣੀ ਦੀ ਕੋਈ ਆਲ ਚੱਲੀ ਜਾਂਦਾ ਸੀ ਜਾਨਵਰ ਦਾ। ਹਾਂਜੀ, ਸਵਾਲ ਇਹ ਚੱਲ ਰਿਹਾ ਸੀਗਾ ਜੀ, ਐਸਾ ਕਿਹੜਾ ਜਾਨਵਰ ਹੈ ਜਿਹੜਾ ਪਾਣੀ ਪੀਂਦੇ ਹੀ ਮਰ ਜਾਂਦਾ ਹੈ? ਪਾਣੀ ਪੀਂਦੇ ਹੀ ਮਰ ਜਾਂਦਾ ਹੈ? ਹਾਂਜੀ, ਇਹ ਤਾਂ ਜੀ ਭਾਈ ਨਹੀਂ ਪਤਾ ਜੀ। ਫਿਰ ਸਵਾਲ ਕਿਉਂ ਪੁੱਛਿਆ ਤੁਸੀਂ? ਇਹ ਮੈਨੂੰ ਐ ਲੱਗਿਆ ਜੀ ਪਾਣੀ ਤੋਂ ਕਿਤੇ ਬਾਹਰ ਰਹਿ ਕੇ ਮਰ ਜਾਂਦਾ। ਨਹੀਂ, ਪਾਣੀ ਤੋਂ ਬਾਹਰ ਰਹਿ ਕੇ ਸਭ ਨੂੰ ਪਤਾ ਕੌਣ ਹੈ, ਜਿਹੜੇ ਪਾਣੀ ਚ ਰਹਿੰਦੇ ਆ ਉਹ ਬਾਹਰ ਆਣ ਕੇ ਤਾਂ ਮਰ ਹੀ ਜਾਣਗੇ, ਜਿਨ੍ਹਾਂ ਦਾ ਜੀਵਨ ਹੀ ਪਾਣੀ ਹੈ। ਕਿਆ ਬਾਤ ਹੈ, ਸ਼ੁਕਰੀਆ ਜਗਮੀਤ ਮਾਨ ਵੀਰ, ਅਟੈਂਡ ਕਰੋ ਤੁਸੀਂ ਕਾਲ ਜੀ। ਜੀ ਜੀ, ਸ਼ੁਕਰੀਆ ਮੇਰਾ ਵੀਰ, ਬਸ ਤੁਸੀਂ ਖੁਸ਼ ਰਹੋ, ਹੱਸਦੇ ਰਹੋ ਸਾਰੇ ਜਣੇ, ਇਹੀ ਕਾਮਨਾ ਕਰਦੇ ਆ ਜੀ। ਗਾਣਾ ਰਹਿ ਲਓ ਵੀ, ਮੈਨੂੰ ਲੱਗ ਰਿਹਾ ਕਿ ਉਹ ਸਵਾਲ ਦਾ ਜਿਹੜਾ ਜਵਾਬ ਹੈ ਨਾ ਉਹ ਉੜਦਾ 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 ਆ ਰਿਹਾ ਹੈ। ਉਹ ਕੌਣ ਲੈ ਕੇ ਆਏ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਹੈਲੋ ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ, ਕਿੱਥੋਂ ਗੱਲ ਕਰਦੇ ਹੋ? ਅਸੀਂ ਫਰੀਦਾਬਾਦ ਤੋਂ। ਕਿੱਥੋਂ ਜੀ? ਫਰੀਦਾਬਾਦ ਤੋਂ। ਹਾਂਜੀ, ਨਾਮ ਕੀ ਹੈ ਤੁਹਾਡਾ? ਬਿੰਦਰ ਕੌਰ। ਸੁਰਿੰਦਰ ਕੌਰ? ਬਰਿੰਦਰ ਕੇ ਸੁਰਿੰਦਰ? ਸਵਿੰਦਰ ਕੌਰ ਜੀ, ਵੈਲਕਮ ਹੈ ਤੁਹਾਡਾ। ਸਵਿੰਦਰ ਕੌਰ ਜੀ, ਗਾਣਾ ਕਿਹੜੇ ਸਿੰਗਰ ਦਾ ਸੁਣਨਾ ਚਾਹੁੰਦੇ ਹੋ ਤੁਸੀਂ? ਮੂਸੇਵਾਲ ਦਾ। ਕਿੰਨਾ ਦਾ ਜੀ? ਹੈਲੋ, ਸਵਿੰਦਰ ਜੀ, ਜੀ ਜੀ ਮੈਨੂੰ ਪਤਾ ਲੱਗ ਗਿਆ ਜੀ, ਤੁਹਾਡਾ ਨਾਮ ਸਵਿੰਦਰ ਕੌਰ ਹੈ। ਤੁਸੀਂ ਮੈਨੂੰ ਇਹ ਦੱਸ ਦਿਓ, ਗਾਣਾ ਕਿਹੜੇ ਸਿੰਗਰ ਦਾ ਸੁਣਨਾ ਚਾਹੁੰਦੇ ਹੋ ਤੁਸੀਂ? ਮੂਸੇਵਾਲਾ ਜੀ ਦਾ ਸੁਣਨਾ ਚਾਹੁੰਦੇ ਹੋ? ਜ਼ਰੂਰ ਸੁਣਾਵਾਂਗੇ। ਤੇ ਸਵਿੰਦਰ ਜੀ, ਸਵਾਲ ਇੱਕ ਨਾ। ਅੱਛਾ ਜੀ, ਅੱਛਾ ਜੀ, ਸ਼ੁਕਰੀਆ ਜੀ, ਧੰਨਵਾਦ ਜੀ। ਟੀਵੀ ਦੀ ਆਵਾਜ਼ ਘੱਟ ਕਰੋਗੇ ਜੀ? ਹਾਂਜੀ ਹਾਂਜੀ, ਘੱਟ ਕਰ ਦਿੱਤੀ। ਘੱਟ ਕਰ ਦਿੱਤੀ, ਚਲੋ ਸ਼ੁਕਰੀਆ ਇਹਦੇ ਲਈ ਵੀ ਤੁਹਾਡਾ ਬਹੁਤ ਬਹੁਤ। ਤੇ ਹੁਣ ਮੈਨੂੰ ਇਹ ਦੱਸੋ ਕਿ ਪਹਿਲਾਂ ਤਾਂ ਇੱਕ ਸਵਾਲ ਪੁੱਛਿਆ ਸੀ ਮੈਂ, ਉਹਦਾ ਜਵਾਬ ਦੇ ਸਕਦੇ ਹੋ ਕਿ ਐਸਾ ਕਿਹੜਾ ਜਾਨਵਰ ਹੈ ਜਿਹੜਾ ਪਾਣੀ ਪੀਂਦੇ ਹੀ ਮਰ ਜਾਂਦਾ? ਹਾਂਜੀ, ਕੰਗਾਰੂ ਰੈਟ। ਵਾਹ ਜੀ ਵਾਹ, ਦੇਖਿਆ ਮੈਂ ਜਸਟ ਸੋਚ ਹੀ ਰਿਹਾ ਸੀ ਕਿ ਇਹ ਸਵਾਲ ਦਾ ਜਵਾਬ ਉੜਦਾ ਉੜਦਾ ਆ ਰਿਹਾ ਹੈ। ਤੇ ਮੈਨੂੰ ਹੁਣ ਇਹ ਦੱਸੋ ਕਿ ਕੰਗਾਰੂ ਰੈਟਸ, ਤੁਸੀਂ ਆਨਸਰ ਤਾਂ ਚਲੋ ਇਹਦਾ ਬਿਲਕੁਲ ਸਹੀ ਹੈ, ਇਹੀ ਜਵਾਬ ਇਹਦਾ, ਕੰਗਾਰੂ ਰੈਟਸ। ਔਰ ਇਹ ਤੁਸੀਂ ਕਿੱਥੋਂ ਦੇਖਿਆ ਜਾਂ ਪੜ੍ਹਿਆ, ਜਾਂ ਤੁਹਾਨੂੰ ਪਤਾ ਸੀ, ਜਾਂ ਹੁਣ ਤੁਸੀਂ ਪੜ੍ਹ ਕੇ ਦਿੱਤਾ ਇਹਦਾ ਜਵਾਬ? ਹਾਂਜੀ, ਕੰਗਾਰੂ ਰੈਟ ਹੈਗਾ ਜੀ, ਇਹ ਚੂਹਾ ਕੰਗਾਰੂ ਦੀ ਤਰ੍ਹਾਂ ਦਿਖਣ ਵਾਲਾ ਚੂਹਾ ਹੈ, ਇਹ ਅਸਲ 'ਚ ਡੈਜ਼ਰਟ ਦੇ ਵਿੱਚ ਪਾਇਆ ਜਾਂਦਾ, ਰੇਗਿਸਤਾਨ ਦੇ ਵਿੱਚ ਹੁੰਦਾ। ਸੋ ਇਹ ਉਹ ਜੀਵ ਆ ਜਿਹੜਾ ਵੀ ਜਦੋਂ ਪਾਣੀ ਪੀ ਲਏ ਤਾਂ ਇਹਦੀ ਔਨ ਦਾ ਸਪੋਟ ਹੀ ਡੈਥ ਹੋ ਜਾਂਦੀ ਆ ਮੌਕੇ ਦੇ ਉੱਪਰ ਹੀ, ਕਿਉਂਕਿ ਇਹਦੀ ਬੋਡੀ ਉਸ ਚੀਜ਼ ਦੇ ਯੂਜ਼ ਟੂ ਨਹੀਂ ਹੈਗੀ। ਸੋ ਕੁਦਰਤ ਵੱਲੋਂ ਹੈ, ਦੇਖੋ ਕੁਦਰਤ ਕਿੰਨੀ ਕਮਾਲ ਦੀ ਹੈ ਨਾ, ਕੀ ਕੀ ਚੀਜ਼ਾਂ ਹੈ। ਕੁਛ ਜੀਵ ਇੱਦਾਂ ਦੇ ਜਿਹੜੇ ਪਾਣੀ 'ਚ ਹੀ ਰਹਿ ਸਕਦੇ ਆ, ਕੁਛ ਜੀਵ ਇੱਦਾਂ ਦੇ ਜਿਹੜੇ ਪਾਣੀ ਨੂੰ ਟੱਚ ਵੀ ਨਹੀਂ ਕਰ ਸਕਦੇ, ਔਰ ਕੁਛ ਜੀਵ ਇੱਦਾਂ ਦੇ ਆ ਜਿਹੜੇ ਦੋਵੇਂ ਚੀਜ਼ਾਂ ਪੀ ਖਾ ਵੀ ਸਕਦੇ ਆ, ਹੈ ਨਾ, ਪਾਣੀ 'ਚ ਵੀ ਔਰ ਪਾਣੀ ਤੋਂ ਬਾਹਰ ਵੀ। ਸੋ ਫਿਲਹਾਲ ਗਾਣਾ ਰੈਡੀ ਹੈ, ਕਿਉਂਕਿ ਇਹਨਾਂ ਦਾ ਜਵਾਬ ਬਿਲਕੁਲ ਸਹੀ ਸੀ ਬਾਈ, ਬਣਦਾ ਸੁਣਾਉਣਾ। ਸਿੱਧੂ ਬਾਈ ਦਾ ਗਾਣਾ ਰੈਡੀ, ਇੰਜੋਏ ਕਰਦੇ ਆ। ਕਾਲਰ ਜੁੜ ਚੁੱਕੇ ਨੇ, ਗੱਲ ਕਰਦੇ ਆ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਗੱਲ ਕਰ ਰਹੇ ਹੋ? ਹਰਿਆਣਾ ਤੋਂ ਜੀ, ਕਰਨਾਲ ਤੋਂ। ਹਰਿਆਣਾ? ਅੱਛਾ ਜੀ, ਸਵਾਗਤ ਹੈ ਤੁਹਾਡਾ। ਗਾਣਾ ਕਿਹੜੇ ਸਿੰਗਰ ਦਾ ਸੁਣਨਾ ਤੁਸੀਂ? ਮੈਂ ਕਿਹਾ ਜੀ, ਗਾਣਾ ਕਿਹੜੇ ਸਿੰਗਰ ਦਾ ਸੁਣਨਾ ਤੁਸੀਂ? ਬੱਬੂ ਮਾਨ ਦਾ ਜੀ। ਬੱਬੂ ਮਾਨ ਦਾ ਸੁਣਾਵਾਂਗੇ, ਕੀ ਕਰਦੇ ਹੋ? ਬਸ ਕੁਛ ਨਹੀਂ, ਖੇਤੀਬਾੜੀ ਕਰਦੇ ਹਾਂ। ਖੇਤੀਬਾੜੀ ਕਰਦੇ ਹੋ, ਤੇ ਬਾਈ ਜੀ ਅੱਜ ਆਪਾਂ ਵਰਲਡ ਆਪਣਾ ਹੈਲਥ ਡੇ ਜਿਹੜਾ ਹੈਗਾ ਉਹਦੇ ਉੱਪਰ ਗੱਲ ਕਰ ਰਹੇ ਹਾਂ, ਸਿਹਤ ਦੇ ਉੱਪਰ ਗੱਲ ਕਰ ਰਹੇ ਹਾਂ। ਖੇਤੀਬਾੜੀ ਤੁਸੀਂ ਕਰਦੇ ਹੋ, ਵਰਕਿੰਗ ਇੱਦਾਂ ਦੀ ਆ ਬੋਡੀ, ਹੈ ਨਾ, ਮਿਹਨਤ ਕਰਦੇ ਹੋ ਤੁਸੀਂ, ਤੇ ਆਪਣੀ ਹੈਲਥ ਪ੍ਰਤੀ ਕਿੰਨੇ ਕੁ ਕੌਨਸ਼ੀਅਸ ਹੋ? ਬਾਹਰ ਦਾ ਖਾਣ ਪੀਣ ਦੇ ਵਿੱਚ ਧਿਆਨ ਰੱਖਦੇ ਹੋ ਜਾਂ ਨਹੀਂ? ਹਾਂਜੀ ਹਾਂਜੀ, ਰੱਖਦੇ ਰੱਖਦੇ ਹੋ। ਕਿਆ ਬਾਤ ਹੈ, ਕੀ ਖਾਣਾ ਪਸੰਦ ਕਰਦੇ ਹੋ ਬਾਹਰ ਦਾ? ਬਾਹਰ ਦਾ ਕੁਛ ਨਹੀਂ ਖਾਣਾ ਪਸੰਦ ਕਰਦੇ ਜੀ, ਕਰਦੇ। ਹੁਣ ਤਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਬਾਹਰ ਦਾ ਖਾਣਾ ਪਸੰਦ ਕਰਦਾ।
ਹੁਣੇ ਤੁਸੀਂ ਮੁੱਕਰ ਵੀ ਗਏ ਹੋ। ਚਲੋ ਘਰ ਦਾ ਹੀ ਖਾਣਾ ਸਹੀ ਗੱਲ ਹੈ, ਘਰ ਦਾ ਹੀ ਖਾਣਾ ਚਾਹੀਦਾ ਬਾਈ ਜੀ। ਤੇ ਮੇਰਾ ਬਾਈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬਹੁਤ ਬਾਹਰ ਦਾ ਖਾਂਦੇ ਆ? ਲਓ ਜੀ ਬਾਈ ਜੀ ਹੁਣ ਆਪਦਾ ਕਾਲ ਕੱਟ ਚੁੱਕਿਆ ਹੈ। ਚਲੋ ਕੋਈ ਗੱਲ ਨਹੀਂ ਬਾਈ, ਹੁਣੀ ਖੇਤੀਬਾੜੀ ਤਾਂ ਕਰਦੇ ਹੀ ਨੇ, ਸੋ ਜੈ ਜਵਾਨ ਜੈ ਕਿਸਾਨ ਆ। ਜਿੱਥੇ ਕਿਸਾਨ ਸਾਡੇ ਅੰਨਦਾਤਾ ਨੇ ਜੀ, ਜਿਨ੍ਹਾਂ ਦੀ ਬਦੌਲਤ ਅਸੀਂ ਘਰ 'ਚ ਬੈਠ ਕੇ ਜਿਹੜਾ ਅੰਨ ਆ ਜਿਹੜਾ ਉਹ ਅਸੀਂ ਖਾਂਦੇ ਹਾਂ, ਸੋ ਇਹਨਾਂ ਦੀ ਜਿਹੜੀ ਡਿਮਾਂਡ ਹੈ ਇਹ ਵੀ ਜ਼ਰੂਰ ਪੂਰੀ ਕਰਨੀ ਪਵੇਗੀ ਸਾਨੂੰ। ਸੋ ਗਾਣਾ ਰੈਡੀ ਹੈ, ਇੰਜੋਏ ਕਰਦੇ ਹਾਂ। ਕਾਲਰ ਰੈਡੀ, ਗੱਲ ਕਰਦੇ ਹਾਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ, ਕਿੱਥੋਂ ਗੱਲ ਕਰਦੇ ਹੋ? ਹਾਂਜੀ, ਮੇਰਾ ਨਾਮ ਸੰਦੀਪ ਕੌਰ, ਅਸੀਂ ਫਿਰੋਜ਼ਪੁਰ ਤੋਂ ਬੋਲਦੇ ਹਾਂ। ਫਿਰੋਜ਼ਪੁਰ ਤੋਂ ਸੰਦੀਪ ਕੌਰ, ਸਵਾਗਤ ਹੈ ਤੁਹਾਡਾ। ਗਾਣਾ ਕਿਹੜੇ ਸਿੰਗਰ ਦਾ ਸੁਣਨਾ ਸੰਦੀਪ ਜੀ? ਸੁਣਨਾ ਤਾਂ ਤਰਸੇਮ ਜੱਸਰ ਦਾ ਸੀ, ਪਰ ਹੋਰ ਕੋਈ ਸੁਣਾ ਦਿੰਦੇ ਹਾਂ। ਪਰ ਸੁਣ ਲਓ ਹੋਰ ਕੋਈ ਗਾਣਾ, ਤਾਂ ਅਸੀਂ ਸੁਣਾ ਹੀ ਰਹੇ ਹਾਂ। ਹਾਂਜੀ ਹਾਂਜੀ, ਸੁਣਾਉਂਦੇ ਪਏ, ਚਲੋ ਕੋਈ ਵੀ ਸੁਣਾ ਦਿਓ। ਵਧੀਆ ਨੇ, ਕੋਈ ਵੀ ਸੁਣਾ ਦਿੰਦੇ ਆ। ਸੰਦੀਪ ਕੀ ਕਰਦੇ ਹੋ ਤੁਸੀਂ? ਮੈਂ ਫਿਲਹਾਲ ਫ੍ਰੀ ਹਾਂ, ਘਰ ਵੀ ਘਰ ਹੀ ਹੋਈਦਾ। ਫਿਲਹਾਲ ਘਰ ਹੀ ਹੁੰਨੇ ਹੋ, ਫ੍ਰੀ ਹੋ, ਮੈਰਿਡ ਹੋ, ਅਨਮੈਰਿਡ ਹੋ? ਅਨਮੈਰਿਡ ਹਾਂ। ਅਨਮੈਰਿਡ ਹੋ, ਤੇ ਜਿਵੇਂ ਹੁਣ ਤੁਸੀਂ ਬੜੇ ਪਿਆਰ ਨਾਲ ਗੱਲ ਸਾਡੀ ਮੰਨ ਲਈ ਕਿ ਸੁਣ ਲਓ ਕੋਈ ਨਹੀਂ, ਸੁਣਾ ਦਿਓ ਕੋਈ ਵੀ, ਤੇ ਘਰ 'ਚ ਇੱਦਾਂ ਗੱਲ ਮੰਨ ਲੈਂਦੇ ਹੋ ਸਾਰਿਆਂ ਦੀ? ਹੋਰ ਹੈਗੇ ਭੈਣ ਭਰਾ ਹੋਣੇ ਆ? ਹਾਂਜੀ ਹਾਂਜੀ। ਸਭ ਤੋਂ ਜ਼ਿਆਦਾ ਕਿਹਦੀ ਗੱਲ ਮੰਨਦੇ ਹੋ ਘਰ 'ਚ, ਇਹ ਦੱਸੋ। ਬ੍ਰਦਰ ਦੀ ਮੰਨਦੇ ਹੋ, ਵੱਡਾ ਛੋਟਾ? ਹਾਂਜੀ ਮੇਰੇ ਤੋਂ ਵੱਡਾ ਹੈ। ਵੱਡਾ ਹੈ, ਫਿਰ ਤਾਂ ਬਾਈ ਮੰਨਣੀ ਪੈਣੀ ਹੈ, ਨਾ ਚਾਹੁੰਦੇ ਹੋਏ ਵੀ ਮੰਨਣੀ ਪੈਂਦੀ ਹੈ। ਹਾਂਜੀ। ਅੱਛਾ ਜੀ, ਤੇ ਅੱਜ ਆਪਾਂ ਹੈਲਥ ਦੇ ਉੱਪਰ ਗੱਲ ਕਰ ਰਹੇ ਹਾਂ, ਤੁਹਾਨੂੰ ਬਾਹਰ ਦਾ ਖਾਣਾ ਪਸੰਦ ਹੈ ਜਾਂ ਘਰ ਦਾ ਖਾਣਾ ਪਸੰਦ ਹੈ? ਵੈਸੇ ਤਾਂ ਜੇ ਆਪਾਂ ਘਰ ਦਾ ਖਾਵਾਂਗੇ ਤਾਂ ਵਧੀਆ ਰਹਾਂਗੇ, ਪਰ ਮੈਨੂੰ ਬਾਹਰ ਦਾ ਵੀ ਪਸੰਦ ਹੈ। ਬਾਹਰ ਦਾ ਵੀ ਪਸੰਦ ਹੈ? ਤੇ ਰੋਕਦਾ ਹੈ ਕੋਈ ਖਾਣ ਤੋਂ, ਭਰਾ ਰੋਕਦਾ ਹੈ ਜੇ ਭਰਾ ਵੀ ਨਾਲ ਹੀ ਖਾਂਦਾ? ਨਹੀਂ, ਮੈਂ ਸਭ ਤੋਂ ਵੱਡਾ ਇਸ ਬਾਰੇ ਤਾਂ ਮੈਂ ਕੁਛ ਨੀ ਇੰਨਾ ਜਾਣਦੀ, ਜੇ ਆਪਾਂ ਘਰ ਦਾ ਖਾਵਾਂਗੇ ਤਾਂ ਵਧੀਆ ਰਹਾਂਗੇ, ਕਸਰਤ ਵਗੈਰਾ ਕਰੀਏ। ਅੱਛਾ ਜੀ, ਕਸਰਤ ਵਗੈਰਾ ਕਰੀਏ। ਮੈਂ ਹੁੰਦਾ ਨਾ, ਮੈਂ ਪਤਾ ਕੀ ਕਹਿਣਾ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਨਾ, ਮੈਨੂੰ ਕੁਛ ਨਹੀਂ ਪਤਾ, ਚਲੋ ਜ਼ਿਆਦਾ ਨੌਲੇਜ ਨਹੀਂ ਆ ਜਾਂ ਕੁਛ ਵੀ, ਇੱਦਾਂ ਤਾਂ ਕੁਛ ਨਹੀਂ ਹੁੰਦਾ। ਕਈ ਇੱਦਾਂ ਦੇ ਹੁੰਦੇ, ਹਾਸਾ ਹਾਸਾ ਜੇ ਕਹਿ ਦਿੰਦੇ ਹੁੰਦੇ ਆ ਕਿ ਦੇਖੋ ਬਾਹਰ ਦਾ ਨਹੀਂ ਨਾ ਖਾਣਾ, ਬਾਹਰ ਦਾ ਖਾਣਾ ਪਸੰਦ ਨਹੀਂ ਹੈ, ਵੀ ਜੇ ਬਾਹਰ ਦਾ ਨਹੀਂ, ਬਾਹਰ ਦਾ ਖਾਣਾ ਪਸੰਦ ਆ ਸਾਨੂੰ ਖਾਣਾ, ਪਰ ਜੇ ਮਨਾ ਕੀਤਾ ਨਾ, ਅਸੀਂ ਬਾਹਰ ਦਾ ਘਰ ਲਿਆ ਕੇ ਖਾ ਲੈਂਦੇ ਹਾਂ, ਫਿਰ ਘਰ ਦਾ ਖਾਣਾ ਹੋ ਜਾਂਦਾ। ਸੋ ਇੱਦਾਂ ਦਾ ਕੁਛ ਨਹੀਂ ਹੈ, ਬਾਹਰ ਦੇ ਖਾਣੇ ਤੋਂ ਮਤਲਬ ਇਹ ਹੈ ਜਿਹੜੀਆਂ ਚੀਜ਼ਾਂ ਬਾਹਰੋਂ ਲਿਆਉਂਦੇ ਹਾਂ ਆਪਾਂ ਜਾਂ ਬਾਹਰੋਂ ਘਰ ਲਿਆ ਕੇ ਵੀ ਖਾਂਦੇ ਹਾਂ, ਉਹ ਉਨੀਆਂ ਹੀ ਇਫੈਕਟ ਕਰਦੀਆਂ ਨੇ ਜਿਹੜੀਆਂ ਬਾਹਰ ਬਣਦੀਆਂ ਨੇ। ਸੋ ਉਹਨਾਂ 'ਤੇ ਹੋਰ ਗੱਲ ਕਰਾਂਗੇ, ਥੋੜ੍ਹਾ ਜਿਹਾ ਹੋਰ ਡਿਟੇਲ 'ਚ ਦੱਸਾਂਗਾ ਕੀ ਕਹਿਣਾ ਚਾਹੁੰਦਾ। ਆ ਜਾਓ ਫਿਰ, ਇੰਜੋਏ ਕਰਦੇ ਹਾਂ। ਕਾਲਰ ਰੈਡੀ ਨੇ, ਗੱਲ ਕਰਦੇ ਹਾਂ। ਹੈਲੋ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਨਾਮ ਕੀ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ? ਸਰ ਜੀ, ਮੇਰਾ ਨਾਮ ਹੈ ਜੀ ਬਿੱਟਾ ਤਾਕ। ਗੀਤਕਾਰ ਹੋ, ਲਿਰਿਸਟ ਹੋ ਤੁਸੀਂ, ਮਤਲਬ ਲਿਖਦੇ ਹੋ? ਕਿਆ ਬਾਤ ਹੈ, ਕਿਆ ਬਾਤ ਹੈ। ਚਲੋ, ਸਾਡਾ ਵੀ ਪ੍ਰੋਗਰਾਮ ਦਾ ਇੱਕ ਮਾਣ ਵੱਧ ਜਾਂਦਾ ਜਦੋਂ ਤੁਹਾਡੇ ਵਰਗੇ ਹੋਰ ਕਲਾਕਾਰ ਸਾਡੇ ਨਾਲ ਜੁੜਦੇ ਨੇ ਬਾਈ ਜੀ। ਜਿਹੜੇ ਤੁਹਾਡੇ ਨਾਲ ਸੋਗੋ ਗੱਲ ਕਰਕੇ ਸਾਡਾ ਮਾਣ ਵੱਧ ਜਾਂਦਾ, ਵੀ ਤੁਹਾਨੂੰ ਹੌਸਲਾ ਜਾਈ ਦਿੰਦੇ ਹੋ, ਤੁਹਾਡੇ ਨਾਲ ਲੱਗੇ ਹੁੰਦੇ ਆ ਸੰਤਾਂ ਨੂੰ। ਦੇਖੋ ਤੁਸੀਂ ਸਾਡੀ ਇੰਪ੍ਰੈਸ਼ਨ ਹੋ। ਦੇਖੋ ਹਨਾ, ਆਪਾਂ ਇੱਕ ਦੂਜੇ ਤੋਂ ਇੰਸਪਾਇਰ ਹੁੰਦੇ ਹਾਂ ਹਨਾ। ਹੁਣ ਮੈਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਯਾਰ ਕਿ ਮੇਰੇ ਵਰਗਾ ਇੱਕ ਹੋਰ ਆ ਹਨਾ, ਹੋਰ ਕਲਾਕਾਰ ਹੋ ਤੁਸੀਂ ਸਾਰੇ, ਜਿੰਨੇ ਵੀ ਆਪਾਂ, ਹਰ ਇੱਕ ਬੰਦਾ ਆਪਦੀ ਆਪਦੀ ਲਾਈਫ ਦੇ ਵਿੱਚ ਇੱਕ ਕਲਾਕਾਰ ਹੀ ਹੈ, ਹਰ ਕੋਲ ਇੱਕ ਕਲਾ ਹੈਗੀ ਹੈ। ਕੋਈ ਅੱਛਾ ਲਿਖਦਾ, ਕੋਈ ਅੱਛਾ, ਬਿਲਕੁਲ ਬਿਲਕੁਲ ਬਿਲਕੁਲ, ਬਸ ਆਪਣੇ ਗੋਲ ਵੱਲ ਆਪਣਾ ਮਿਹਨਤ ਕਰਦੇ ਰਹੋ, ਆਪਦਾ ਏਮ ਸੈਟ ਰੱਖੋ, ਉਹਦੇ ਵੱਲ ਮਿਹਨਤ ਕਰਦੇ ਰਹੋ, ਬਸ ਮਿਲਦਾ ਜ਼ਰੂਰ ਹੈ। ਕਹਿੰਦੇ ਦੇਰ ਆਉਂਦਾ ਪਰ ਦਰੁਸਤ ਆਉਂਦਾ ਜ਼ਰੂਰ ਹੈ।
शुक्रिया मेरा वीर कॉल करने लिए धन्यवाद। अच्छा लगता यार कॉल करते रहा करो और जिते गल करते हौसला अफजाई की हमेशा खड़े हैं एक दूजे की हौसला अफजाई भी करया करो। सो गल हैल्थ के उपर चल रही थी जिते इन आप गल् ने सो आई थिंक कि आप बहुत सारिया गल् करते जरूर हाँ पर इंप्लीमेंट नहीं करते जो भी हर बार गल करते हैं। पर जे मैं एक जाने तो पहले एक एग्जाम्पल जरूर देनी चाहूँगा जी कि ना कि उस चीज़ को जस्टिफाई जरूर करती है। चाहे आप अपनी लाइफ में लै लीए लाइफ के हर एक चीज़ जरूरी है लाइक खाना पीना भी जरूरी है एक्सरसाइज भी जरूरी है बॉडी के लिए भी बहुत सारिया चीज़ा भी जरूरी हैं। सो एक एग्जाम्पल दोनों जगह सैट होंगी वो की कि जिमें हम आप घर सब्जी बनाने तो घर के होंगे कि सब्जी बनाने कि सारिया चीज़ा यूज़ करते हैं मसाले भी यूज़ करते हैं तड़का भी लगाने है ना। जे उन्होंने एक चीज़ भी मिस हो जाए लाइक आप हल्दी नहीं पाते तो वो पिछे कि चीज़ा होर मिस हो जाए ने हल्दी एक तो रंग चला गया टेस्ट चला गया प्लस हल्दी की होंगी की होंगी जी एंटी है ना एंटीऑक्सीडेंट होंगी वो करके वो भी चीज़ रह जाती है। सो ये चीज़ा ने जो जिंदगी दे विच कोई भी चीज़ रह गई तो वो करके अपनी थोड़ा जा अनबैलेंस हो जाने ता करके बीमारियां आ जाएं ने ता करके आपकी लाइफ उदा की हो जाती है। सो जिंदगी दे विच लाइफ दे विच भी एक्सरसाइज भी करो योगा भी करो मेडिटेशन भी करो जिस तरीके दे नाल जिथे आप कहने टाइम नहीं हैगा साडे कोल पर टाइम कढ़ो अपने लिए एटलीस्ट जरूर कढ़ो इन्ना की कहना चाहते हैं। सो अज दे लई फिलहाल इन्ना ही अगले एपीसोड दे विच किसी होर विषय के उपर गल्लां करांगे तुहाडे नाल जोड़ांगे ते तुहानू जोड़ के रखांगे ते गाना भी सुनावांगे म्यूजिक का सफर आ जिहड़ा वह भी जारी रखांगे। फिलहाल रब रखा मुलाकात होएगी जी अगले हफ्ते उदों तक अगली देखते रहो चढ़दी कला टाइम टीवी ते हुण रिदम वालों तुहानू सारयां नू प्यार भरी सति श्री अकाल। मेरा गाना चला दो। हाँ, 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 हाँ।